नूरपुर बेदी विच अग लगण दे नाल प्रवासी मजदूरां दीआं 300 तों वध झुग्गियां सड़ के सुआह हो गईआं, जिस कारण बेघर होए पीड़ित परिवारां दी सार लैण दे लई श्रोमणी गुरुद्वारा प्रबंधक कमेटी अते होर सिख संस्थावां अगे आईआं ने। समाज सेवी संस्थावां वल्लों पंजाब सरकार दी कथित अणगहली दा शिकार होए लोकां लई लंगर अते होर मदद वी कीती जा रही है। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਕਹਿ ਕੇ ਇੱਕ ਬਕਾਇਦਾ ਪੱਕਾ ਲੰਗਰ ਇੱਥੇ ਜਿਹੜਾ ਉਹ ਕਮਿਊਨਿਟੀ ਹਾਲ ਦੇ ਵਿੱਚ ਜਿਹੜਾ ਉਹ ਚਲਾਇਆ, ਜਦੋਂ ਪ੍ਰਬੰਧ ਹੀ ਹੁੰਦੇ ਅਗਲੇ ਲੰਗਰ ਇੱਥੇ ਉਹ ਰੋਟੀ ਪਾਣੀ ਦਾ ਪ੍ਰਬੰਧ ਉਹਨਾਂ ਦਾ ਹੋ ਸਕਿਆ। ਉਸ ਦੇ ਨਾਲ ਇਹਨਾਂ ਪਰਿਵਾਰਾਂ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡਾਕਟਰ ਚੀਮਾ ਸਾਹਿਬ ਦੇ ਯਤਨਾਂ ਨਾਲ ਜਿਹੜਾ ਫੈਸਲਾ ਕੀਤਾ ਗਿਆ ਕਿ ਹਰ ਪਰਿਵਾਰ ਨੂੰ ਪੰਜ ਪੰਜ ਥਾਲੀਆਂ, ਗਲਾਸ, ਕੌਲੀਆਂ, ਚਮਚੇ ਇਹ ਸਾਰੇ ਪਰਿਵਾਰਾਂ ਨੂੰ ਦਿੱਤੇ ਜਾਣਗੇ। ਉਸ ਦੇ ਨਾਲ ਬਿਸਤਰਾ ਇੱਕ ਇੱਕ ਦਿੱਤਾ ਜਾਊਗਾ, ਜਿਹਦੇ 'ਚ ਦਰੀਆਂ, ਚਾਦਰਾਂ, ਖੇਸ ਅਤੇ ਦੋ ਦੋ ਬਿਸਤਰੇ ਦਿੱਤੇ ਜਾਣਗੇ। ਅਤੇ ਇਸ ਦੇ ਨਾਲ ਜਿਹੜੇ ਬਾਕੀ ਰਾਸ਼ਨ ਹੈ ਉਹ ਵੀ ਦਿੱਤਾ ਜਾਊਗਾ ਅਤੇ ਨਾਲ ਨਕਦ ਪੈਸੇ ਦਿੱਤੇ ਜਾਣਗੇ।